ਤੇ ਜਿਹੜੀ ਅਮੀਰ ਸੀ ਨਾ ਉਹਨੇ ਨੋਟ ਦਿੱਤੇ ਦਾਈ ਨੂੰ ਇਹ ਤੁਹਾਨੂੰ ਲਾ ਕੇ ਟਾਂਚੇ ਫੁੱਦੂ ਬੱਦੂ ਬਣਾ ਕੇ ਟੁਰ ਜਾਂਦੇ ਚਲੇ ਹੋ ਤੇ ਤੁਹਾਡਿਆਂ ਦਿਲਾਂ ਵਿੱਚ ਹਲੇ ਵਹਿ ਦੀ ਮੁਹੱਬਤ ਦੇ ਨਾਲ ਉਹ ਤੁਸੀਂ ਸਮਝੋ ਹਲੇ ਵਹਿ ਦੀ ਮੁਹੱਬਤ ਤੋਂ ਹੀ ਜਦ ਤੱਕ ਸਿਆਬਾ ਨੂੰ ਕੋਈ ਰਗੜਾ ਨਾ ਲਗੇ ਹੋ ਚਲੇ ਹੋ ਜਣੇ ਹੋ ਮਿੰਬਰ ਪਰ ਬੈਠ ਕਰ ਜਦ ਫੈਸਲਾ ਹਜ਼ਰਤ ਉਮਰ ਨੇ ਕੀਆ ਉਤੋਂ ਮੌਲਾ ਅਲੀ ਆ ਗਏ ਉਹਨਾਂ ਕਹਿ ਫੈਸਲਾ ਮੈਨੂੰ ਕਰਨ ਦੇ ਫੈਸਲਾ ਕੀ ਸੀ ਦੋ ਜਨਾਨੀਆਂ ਦੋਵਾਂ ਦੇ ਘਰ ਪੁੱਤਰ ਜੰਮਿਆ ਮੁੰਡਾ ਜੰਮਿਆ ਵਿੱਚ ਇੱਕ ਪਰਦਾ ਸੀ ਕਮਰਾ ਇੱਕ ਸੀ ਜਿੱਥੇ ਜੰਮਿਆ ਨੇ ਮੁੰਡਾ ਵਿੱਚ ਪਰਦਾ ਸੀ ਉਹ ਇੱਕ ਅਮੀਰ ਸੀ ਤੇ ਇੱਕ ਗਰੀਬ ਇਹ ਬੜਾ ਜ਼ੋਰ ਹੁੰਦਾ ਹੈ ਇੱਕ ਅਮੀਰ ਸੀ ਇੱਕ ਤੇ ਜਿਹੜੀ ਅਮੀਰ ਸੀ ਨਾ ਉਹਨੇ ਨੋਟ ਦਿੱਤੇ ਦਾਈ ਨੂੰ ਕਿਹਨੂੰ ਨੋਟ ਦਿੱਤੇ ਦਾਈ ਨੂੰ ਨੋਟ ਦਿੱਤੇ ਉਹਨੇ ਕਿਹਾ ਮੁੰਡਾ ਮੇਰਾ ਮੇਰੀ ਕੀ ਜੰਮੀ ਹੈ ਉਹਨੇ ਕਿਹਾ ਧੀ ਉਹਨੇ ਕਿਹਾ ਪਰਲੀ ਪਰਦੇ ਤੋਂ ਪਰੇ ਕੀ ਹੈ ਉਹਨੇ ਕਿਹਾ ਮੁੰਡਾ ਉਹਨੇ ਕਿਹਾ ਮੁੰਡਾ ਇੱਧਰ ਕਰ ਪੈਸੇ ਲੈ ਲਈਏ ਮੁੰਡਾ ਉਧਰ ਪਾ ਦਿੱਤਾ ਕੁੜੀ ਤੇ ਜਿਹੜੀ ਮੁੰਡੇ ਵਾਲੀ ਔਰਤ ਸੀ ਉਹ ਅੱਧੀ ਬੇਹੋਸ਼ ਸੀ ਉਹਨੂੰ ਥੋੜਾ ਜਿਹਾ ਲੱਗਿਆ ਭਾਈ ਕੋਈ ਚੱਕਰ ਚੱਲ ਰਿਹਾ ਥੋੜਾ ਜਿਹਾ ਮਹਿਸੂਸ ਹੋਇਆ ਕੋਈ ਚੱਕਰ ਚੱਲ ਰਿਹਾ ਫੈਸਲਾ ਹਜ਼ੂਰ ਹਜ਼ਰਤ ਉਮਰ ਫਾਰੂਕ ਕੇ ਪਾਸ ਆਇਆ ਅਬ ਹਜ਼ਰਤ ਉਮਰ ਫਾਰੂਕ ਰਜ਼ੀ ਅੱਲਾਹ ਤਾਲਾ ਨੂੰ ਉਸ ਮਾਈ ਨੇ ਸ਼ਿਕਾਇਤ ਕੀ ਗਈ ਮੈਨੂੰ ਸ਼ੱਕ ਹੈ ਮੇਰਾ ਮੁੰਡਾ ਇੱਧਰ ਹੈ ਚੇਂਜ ਹੋਇਆ ਹਜ਼ਰਤ ਉਮਰ ਫਾਰੂਕ ਨੇ ਫਰਮਾਇਆ ਕੋਈ ਦਲੀਲ ਹੈ ਕੋਈ ਗਵਾਹ ਹੈ ਉਹਨਾਂ ਨੇ ਕਿਹਾ ਵੀ ਗਵਾਹ ਹੁਣ ਕੋਈ ਨਹੀਂ ਹੁਣ ਉਸ ਔਰਤ ਕੋਲ ਗਵਾਹ ਕੋਈ ਨਹੀਂ ਸੀ ਹਜ਼ਰਤ ਉਮਰ ਫਾਰੂਕ ਫੈਸਲਾ ਫਰਮਾਉਣ ਲੱਗੇ ਪਰ ਜਿਹਦੇ ਕੋਲ ਮੁੰਡਾ ਹੈ ਉਹਦਾ ਮੁੰਡਾ ਤੇ ਜਿਹਦੇ ਕੋਲ ਕੁੜੀ ਉਹਦੀ ਇਤਨੇ ਵਿੱਚ ਮੌਲਾ ਅਲੀ ਆ ਉੱਚੀ ਦਬ ਕੇ ਆਖੋ ਸੁਭਾਨ ਅੱਲਾਹ ਤਾਂ ਕਿ ਮੁਨਕਰੀ ਅਲੀ ਕਾ ਕਲੇਜਾ ਫਟ ਜਾਏ ਉੱਚੀ ਆਖੋ ਸੁਭਾਨ ਅੱਲਾਹ ਇੱਕ ਵਾਰੀ ਢਿੱਲ ਲਾ ਕੇ ਆਖੋ ਸੁਭਾਨ ਅੱਲਾਹ ਮੌਲਾ ਅਲੀ ਦੀ ਸ਼ਾਨ ਜਿਸ ਤਰ੍ਹਾਂ ਬੁਲੰਦ ਹੈ ਇੰਜ ਬੁਲੰਦ ਆਖੋ ਸੁਭਾਨ ਅੱਲਾਹ ਮੌਲਾ ਅਲੀ ਜਲਵਾਗਰ ਹੋਏ ਬਾਬੇ ਮਦੀਨਾ ਤੋਂ ਲੇਲਮ ਅਲੀ ਆਨੋ ਦੌਰੁਲ ਹਿਕਮਾ ਵਾਲੀਯੁਮ ਬਾਬੁਹਾ ਅਨਾ ਮਦੀਨਾ ਤੋਂ ਲੇਲਮ ਵਾਲੀਯੁਮ ਬਾਬੁਹਾ ਫਰਮਾਇਆ ਲੋਗੋ ਮੈਂ ਅਲੀ ਕੀ ਸ਼ਾਨ ਤੁਮੇ ਬਤਾ ਦੂੰ ਨਾ ਤਾਂ ਤੁਮੇ ਖਿਆਲ ਗੁਜ਼ਰਨੇ ਲਗੇ ਕਹੀਂ ਖੁਦਾ ਤੋਂ ਨਹੀਂ ਹੈ ਅਲੀ ਇਹ ਹਦੀਸ ਸ਼ਰੀਫ ਹੈ ਮੇਰੇ ਕਲੇਜੇ ਦੇ ਟੁਕੜੇ ਹੋ ਜੇ ਵੀ ਮੈਂ ਹੱਥ ਜ਼ਰਾ ਹਲਕਾ ਰੱਖਿਆ ਅੱਗੇ ਚੁਰੋ ਟੁਰੋ ਦੋ ਮਿੰਟ ਹੋਰ ਟੁਰੋ ਕੇ ਮੇਰੀ ਜਾਨ ਹਜ਼ਰਤ ਅਲੀ ਹਾਜ਼ਰ ਹੋਏ ਆਪਨੇ ਫਰਮਾਇਆ ਮੌਲਾ ਅਲੀ ਨੇ ਫੈਸਲਾ ਮੈਂ ਕਰਾਂ ਇਜਾਜ਼ਤ ਹੈ ਤੁਹਾਡੀ ਇਜਾਜ਼ਤ ਹੈ ਇਜਾਜ਼ਤ ਹੈ ਆਖੋ ਸੁਭਾਨ ਅੱਲਾਹ ਸ਼ੀਆ ਇਹਦੇ ਤੇ ਬੋਲ ਹੀ ਨਹੀਂ ਸਕਦਾ ਹੁਣ ਮੈਂ ਤੱਕਦਾ ਕਿਹੜਾ ਕਿਹੜਾ ਬੋਲਦਾ ਬੱਲੇ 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 ਹੁਣ ਤੇ ਤੁਹਾਨੂੰ ਬੋਲਣਾ ਹੀ ਪੈਣਾ ਇਹ ਸ਼ੀਆ ਮਾਂ ਮਰਜੇ ਨਹੀਂ ਬੋਲ ਸਕਦਾ ਉਮਰ ਦੇ ਨਾਂ ਤੇ ਉਮਰ ਦੇ ਨਾਂ ਤੇ ਉਹ ਬੋਲੇ ਓਏ ਉਹ ਜਿਹਨੇ ਇਹ ਸੁਣਿਆ ਹਜ਼ੂਰ ਕੋਲੋਂ ਹਜ਼ੂਰ ਨੇ ਫਰਮਾਇਆ ਮੇਰੀ ਉਮਤ ਵਿੱਚ ਪਹਿਲਵਾਨ ਹੈ ਇੱਕ ਫਰਮਾਇਆ ਹਰ ਉਮਤ ਮੇਂ ਪਹਿਲਵਾਨ ਹੈ ਮੇਰੀ ਉਮਤ ਦੇ ਪਹਿਲਵਾਨ ਦਾ ਨਾਂ ਉਮਰ ਫਾਰੂਕ ਹੈ ਉਹ ਹਲਾਲੀ ਮਾਵਾਂ ਦੇ ਪੁੱਤਰੋ ਗੱਜ ਗੱਜ ਕੇ ਆਖੋ ਸੁਭਾਨ ਅੱਲਾਹ ਲਓ ਜੀ ਮੇਰੇ ਕਲੇਜੇ ਕੇ ਟੁਕੜੋ ਹਜ਼ਰਤ ਉਮਰ ਫਾਰੂਕ ਰਜ਼ੀ ਅੱਲਾਹ ਤਾਲਾ ਅਨਹੁ ਨੇ ਫਰਮਾਇਆ ਇਜਾਜ਼ਤ ਹੈ ਹੁਣ ਸੁਣੋ ਮੌਲਾ ਅਲੀ ਨੇ ਕੀ ਫਰਮਾਇਆ ਮੌਲਾ ਅਲੀ ਨੇ ਫਰਮਾਇਆ ਇਹਨਾਂ ਦੋਵਾਂ ਜਨਾਨੀਆਂ ਦਾ ਥੋੜਾ ਥੋੜਾ ਦੁੱਧ ਲਿਆ ਥੋੜਾ ਥੋੜਾ ਇੱਕ ਬਰਤਨ ਵਿੱਚ ਲਿਆ ਲਓ ਇੱਕ ਹੀ ਬਰਤਨ ਇੱਕ ਜੈਸਾ ਬਰਤਨ ਹੋ ਯਾਨੀ ਦੋ ਸ਼ੀਸ਼ੀਆਂ ਇੱਕ ਜੈਸੀਆਂ ਨਾ ਜ਼ਿਆਦਾ ਹੋਣ ਲੰਮੀਆਂ ਇੱਕ ਲੰਬਾਈ ਇੱਕ ਜੈਸੀ ਚੌੜਾਈ ਇੱਕ ਜੈਸੀ ਇਹਨਾਂ ਦੋਵਾਂ ਦਾ ਦੁੱਧ ਲੈਦਾ ਲੈਦਾ ਇਹਨਾਂ ਦੋਵਾਂ ਦਾ ਲੈਦਾ ਲੈਦਾ ਨਾਂ ਲਿਖਣਾ ਹੈ ਮਿਕਸ ਨਹੀਂ ਕਰਨਾ ਦੁੱਧ ਲਿਆਓ ਦੁੱਧ ਇੱਕ ਤਰ੍ਹਾਂ ਕੀ ਸ਼ੀਸ਼ੀਓਂ ਮੇਂ ਲਿਆ ਗਿਆ ਜਿਨਕੀ ਲੰਬਾਈ ਵੀ ਇੱਕ ਔਰ ਚੌੜਾਈ ਵੀ ਇੱਕ ਤੇ ਦੁੱਧ ਉਹਨਾਂ ਦੋਵਾਂ ਦਾ ਲੈ ਕੇ ਥੋੜ੍ਹਾ ਥੋੜ੍ਹਾ ਹਜ਼ਰਤ ਅਲੀ ਦੀ ਬਰਗਾਹ 'ਚ ਲਾਇਆ ਗਿਆ ਹਜ਼ਰਤ ਉਮਰ ਅੱਬ ਪਾਸ ਖੜੇ ਹੋਏ ਔਰ ਹਜ਼ਰਤ ਅਲੀ ਨੇ ਫਰਮਾਇਆ ਤਰਕੜੀ ਲੈ ਆਓ ਤਰਾਜ਼ੂ ਸਿਆਲਕੋਟੀਓ ਆਪਣੀ ਜ਼ਬਾਨ 'ਚ ਕਿਹਾ ਦਿਓ ਤਰਕੜੀ ਨੂੰ ਤੇਰਾ ਮੈਂ ਤਾਂ ਪਿੰਡੀ ਦਾ ਨਾ ਮੈਂ ਤਾਂ ਤਰਕੜੀ ਆਖਣਾ ਨਾ ਉਹ ਮਾੜੇ ਉਹ ਭਰਾਓ ਜੇ ਮੈਂ ਉਹ ਬੋਲਣਾ ਸ਼ੁਰੂ ਕੀਤੀ ਤੁਸੀਂ ਸਮਝ ਹੀ ਕੱਖ ਨਹੀਂ ਲੱਗਣ ਲੱਗਾ ਉਹ ਕੰਡਾ ਤਰਕੜੀ ਲੈ ਆਓ ਅਬ ਕੰਡਾ ਲਾਇਆ ਔਰ ਉਹ ਜਬ ਦੁੱਧ ਦੇਖਣੇ ਮੈਂ ਇੱਕ ਸ਼ੀਸ਼ੀਓਂ ਕਾ ਵਜ਼ਨ ਇੱਕ ਲੰਬਾਈ ਚੌੜਾਈ ਉਨ ਸ਼ੀਸ਼ੀਓਂ ਕੀ ਇੱਕ ਵਜ਼ਨ ਵੀ ਇੱਕ ਜਦੋਂ ਮੌਲਾ ਅਲੀ ਨੇ ਤੋਲਿਆ ਇੱਕ ਦੁੱਧ ਡਬਲ ਤੇ ਇੱਕ ਸਿੰਗਲ ਮਸਲਨ ਇੱਕ ਛਟਾਕੀ ਤੇ ਇੱਕ ਦੋ ਛਟਾਕੀ ਆਪਨੇ ਫੌਰਨ ਫਰਮਾਇਆ ਜਿਹਦਾ ਦੋ ਛਟਾਕੀ ਹੈ ਮੁੰਡਾ ਉਹਦਾ
समझ आई जेदा दो छिटा की है मुंडा ओदे हजरत उमरे फारूक ने फरमाया कित्थों कढ़िया है मसला हजरत उमरे फारूक ने फरमाया मसला कित्थों कढ़िया मैनूं दसो ते सही हजरत अली ने फरमाया मिसलु हज़्ज़िल उनसैन फरमाया ये कुरान में लिखा हुआ है कि मुंडे दा हिस्सा दुगुना है तो कुड़ी दा सिंगल जेड़ा सानू कहंदा है मुंडे दा दुगुना है उन्हें दुद्ध भी दुगुना रखा है नारा हैदरी पंज नारे पंज तनी सवा लख नारा हैदरी ओ जितना जोर ला दियो नारा हैदरी नारा तौकीक नारा तौकीक नारा हैदरी हुण जरा होर नाल सुनना ए गल सुन के हजरत उमर ने हंज हाथ मारिया इधर मेरे को लुक एट मी हंज हाथ मारिया हाथ मार के आपने रान पर फरमाया औज़ु बिल्लाह मिन मौतिल्लाह मैं अल्लाह की पनाह चाहता हूँ कि अगर मुझ पर मुश्किल आ जाए तो अली मुश्किल कुशा की सूरत में ना हो दोवें हाथ चुके आखो नारा हैदरी हुण मुश्किल कुशा किसके है पहले जंग वालियां के चित्रोड़ गड़ियां के ए तुहानू ला के टांचे फुदू बद्दू बना के टर जांदे चले हो तो तुहाड़ियां दिलां विच अले बैद दी मोहब्बत दे नाल हो तुसां समझो अले बैद दी मोहब्बत तों जब तक सियाबा नू कोई रगड़ा ना लगे हो चले हो जणे हो कदे उहनां दे बारे छक ना करिया है जिन्हां तन मन मुस्तफा ते कुर्बान कर देता है बोलो नाराए ताकीर नाराए ताकीर नाराए हैदरी पीरे तरीकत रहबरे शरीफ सैयदु सादात गुले गुलशने मुस्तफा बहारे चमनस्ताने मुर्तजा हजूर किबला पीर साहब शाह साहब बंदा नवाज आलीजा गरीब परवर आपको मैं भी खुश आमदेद कहता हूँ मजमा सारा भी खुश आमदेद कहता है हुण मेरे भाई शकील कादरी साहब हुण सुनाओ इन्हें ते टिका के सुनाओ के सुनाओ तो मेरी जान आप पर कुर्बान आपको रब ने बड़ी नेमतें दी हैं ये जड़े नाथ खान ने इन्हें कह दिता है अल्लाह ने इन्हें वो बड़ी नेमत दी है गला ये कह दिता है उच्चा बोलो उन मैं तो ना बोल सक मेरे मेरे को किसे पढ़ना होगा गला इनको दिया है आपकी खिदमतों में मेरी दरखास्त है आपकी खिदमत में मेरी दरखास्त है जदों कलाम पढ़ो सारे पढ़ो जदों कलाम पढ़ो सारे पढ़ो मौला अली पाक दा मंड के जिक्र करो अहले बैत दा गज वज के जिक्र करो और सैयदना सिद्दीक अकबर पाक दा भी गज हाथ हथे रख के बोलो गज अली पाक दा भी गज असनो हुसैन पाक दा भी गज असनैन के लिए ये हदीस काफी है आपके लिए जो मैं अभी सुनाकर उठने लगा हूं हजूर ने फरमाया ऐ मेरी उम्मत ऐ मेरी उम्मत सुन लो जिसने हसन और हुसैन से मोहब्बत की मैं मोहम्मद उससे मोहब्बत करता हूं क्या आप चाहते हो कि आप हजूर के महबूब बन जाओ हाथ थोड़ा जा चुके हैं चाहते हो फिर वादा करो हसनैन से मोहब्बत करोगे मैं ही ऐलान कर दे या कोई और सी चलो तुसी चलो जेड़ा तुसा करना है लाना है चट लाओ